ਸ਼੍ਰੀਕਾਲ ਜੀ, ਮੈਂ ਸਨੀਮਾਨ। ਮੈਂ ਆਪਣੇ ਬਾਰੇ ਕੁਛ ਲਾਈਨਾਂ ਲਿਖੀਆਂ ਸੀ, ਪੇਸ਼ ਕਰ ਰਿਹਾ ਤੁਹਾਡੇ ਸਾਹਮਣੇ। ਆਪਣੇ ਆਪ ਤੋਂ ਜਾਣੂ ਕਰਵਾਉਣਾ ਕਿ ਤੁੱਕਾਂ ਦੇ ਜ਼ਰੀਏ ਦੂਜਿਆਂ ਦੇ ਚਿਹਰਿਆਂ ਤੇ ਮੁਸਕਾਨ ਦੀ ਖਾਤਰ ਅਸੀਂ ਹੱਲ ਵਿਲੱਖਣ ਕਰੀਏ, ਲੋਕ ਸੇਵਾ ਵੀ ਕਰੀ ਦੀ ਹੈ ਜਿੰਨੀ ਹੋ ਸਕੇ, ਬੇਸਹਾਰਿਆਂ ਨੂੰ ਤੋੜ ਕੇ ਮਨ ਪਰਚਾਉਣ ਦੀ ਕੋਸ਼ਿਸ਼ ਵੀ ਕਰਦਾ, ਹੱਸ ਹੱਸ ਕਵਿਤਾਵਾਂ ਬੋਲ ਕੇ। ਪਰ ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ। ਕਈ ਵਾਰੀ ਤਾਂ ਖੁਦ ਨੂੰ ਵੀ ਲੱਗਦਾ ਮੈਂ ਬੰਦਾ ਹੀ ਅਜੀਬ ਹਾਂ, ਗਰੀਬਾਂ ਲਈ ਕਿੰਨਾ ਕੁਝ ਕਰਨਾ ਲੋੜਦਾ ਭਾਵੇਂ ਖੁਦ ਵੀ ਗਰੀਬ ਹਾਂ। ਕਦੇ ਜਾਣਿਓ ਕਿ ਦੁੱਖ ਸਮਝ ਕਿਵੇਂ ਲੈਂਦਾ ਮੈਂ ਦੂਜਿਆਂ ਦੇ, ਕਿਉਂਕਿ ਮੈਂ ਖੁਦ ਵੀ ਇਹਨਾਂ ਦੁੱਖਾਂ ਦੇ ਬਹੁਤ ਗਰੀਬ ਹਾਂ। ਕੋਈ ਸੁਣਨ ਵਾਲਾ ਹੋਵੇ ਸਾਹਮਣੇ ਪਟਾਰਾ ਰੱਖਦਿਆਂ ਖੋਲ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ। ਸੁਣਦੇ ਆਏ ਸੀ ਕਿ ਹੱਸਦਿਆਂ ਚਿਹਰਿਆਂ ਪਿੱਛੇ ਦਰਦ ਛੁਪਾਏ ਜਾਂਦੇ ਨੇ, ਅੱਜ ਖੁਦ ਮਹਿਸੂਸ ਕੀਤਾ ਕਿ ਠੋਕਰਾਂ ਖਾ ਖਾ ਕੇ ਦਿਲ ਪੱਥਰ ਕਿਵੇਂ ਬਣਾਏ ਜਾਂਦੇ ਨੇ। ਖਵਾਹਿਸ਼ ਹੁਣ ਕੋਈ ਨਹੀਂ ਬਚੀ, ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਦੀ ਪੂਰਤੀ ਹੋ ਗਈ, ਨਹੀਂ, ਅਸੀਂ ਤਾਂ ਸਗੋਂ ਖਵਾਹਿਸ਼ਾਂ ਨੂੰ ਮਾਰ ਲਿਆ ਹੈ। ਕਿਸੇ ਸੁੱਖ ਦੀ ਹੁਣ ਕੋਈ ਲੋੜ ਨਹੀਂ, ਕਿਉਂਕਿ ਹੁਣ ਕੱਚੇ ਨਹੀਂ ਰਹੇ, ਦੁੱਖਾਂ ਦੀ ਭੱਠੀ ਵਿੱਚ ਆਪਣੇ ਆਪ ਨੂੰ ਚੰਗੀ ਤਰ੍ਹਾਂ ਰਾੜ ਲਿਆ ਹੈ। ਇਸ ਜ਼ਿੰਦਗੀ ਨਾਂ ਦੀ ਤਕੜੀ ਵਿੱਚ ਦੁੱਖਾਂ ਵਾਲਾ ਪਾਸਾ ਭਰ ਹੀ ਰਿਹਾ, ਜਦ ਕਦੇ ਵੀ ਦੇਖਿਆ ਤੋੜ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਸਨੀਮਾਨ। ਮੈਂ ਆਪਣੇ ਬਾਰੇ ਕੁਛ ਲਾਈਨਾਂ ਲਿਖੀਆਂ ਸੀ, ਪੇਸ਼ ਕਰ ਰਿਹਾ ਤੁਹਾਡੇ ਸਾਹਮਣੇ। ਆਪਣੇ ਆਪ ਤੋਂ ਜਾਣੂ ਕਰਵਾਉਣਾ ਕਿ ਤੁੱਕਾਂ ਦੇ ਜ਼ਰੀਏ ਦੂਜਿਆਂ ਦੇ ਚਿਹਰਿਆਂ ਤੇ ਮੁਸਕਾਨ ਦੀ ਖਾਤਰ ਅਸੀਂ ਹੱਲ ਵਿਲੱਖਣ ਕਰੀਏ, ਲੋਕ ਸੇਵਾ ਵੀ ਕਰੀ ਦੀ ਹੈ ਜਿੰਨੀ ਹੋ ਸਕੇ, ਬੇਸਹਾਰਿਆਂ ਨੂੰ ਤੋੜ ਕੇ ਮਨ ਪਰਚਾਉਣ ਦੀ ਕੋਸ਼ਿਸ਼ ਵੀ ਕਰਦਾ, ਹੱਸ ਹੱਸ ਕਵਿਤਾਵਾਂ ਬੋਲ ਕੇ। ਪਰ ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ। ਕਈ ਵਾਰੀ ਤਾਂ ਖੁਦ ਨੂੰ ਵੀ ਲੱਗਦਾ ਮੈਂ ਬੰਦਾ ਹੀ ਅਜੀਬ ਹਾਂ, ਗਰੀਬਾਂ ਲਈ ਕਿੰਨਾ ਕੁਝ ਕਰਨਾ ਲੋੜਦਾ ਭਾਵੇਂ ਖੁਦ ਵੀ ਗਰੀਬ ਹਾਂ। ਕਦੇ ਜਾਣਿਓ ਕਿ ਦੁੱਖ ਸਮਝ ਕਿਵੇਂ ਲੈਂਦਾ ਮੈਂ ਦੂਜਿਆਂ ਦੇ, ਕਿਉਂਕਿ ਮੈਂ ਖੁਦ ਵੀ ਇਹਨਾਂ ਦੁੱਖਾਂ ਦੇ ਬਹੁਤ ਗਰੀਬ ਹਾਂ। ਕੋਈ ਸੁਣਨ ਵਾਲਾ ਹੋਵੇ ਸਾਹਮਣੇ ਪਟਾਰਾ ਰੱਖਦਿਆਂ ਖੋਲ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ। ਸੁਣਦੇ ਆਏ ਸੀ ਕਿ ਹੱਸਦਿਆਂ ਚਿਹਰਿਆਂ ਪਿੱਛੇ ਦਰਦ ਛੁਪਾਏ ਜਾਂਦੇ ਨੇ, ਅੱਜ ਖੁਦ ਮਹਿਸੂਸ ਕੀਤਾ ਕਿ ਠੋਕਰਾਂ ਖਾ ਖਾ ਕੇ ਦਿਲ ਪੱਥਰ ਕਿਵੇਂ ਬਣਾਏ ਜਾਂਦੇ ਨੇ। ਖਵਾਹਿਸ਼ ਹੁਣ ਕੋਈ ਨਹੀਂ ਬਚੀ, ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਦੀ ਪੂਰਤੀ ਹੋ ਗਈ, ਨਹੀਂ, ਅਸੀਂ ਤਾਂ ਸਗੋਂ ਖਵਾਹਿਸ਼ਾਂ ਨੂੰ ਮਾਰ ਲਿਆ ਹੈ। ਕਿਸੇ ਸੁੱਖ ਦੀ ਹੁਣ ਕੋਈ ਲੋੜ ਨਹੀਂ, ਕਿਉਂਕਿ ਹੁਣ ਕੱਚੇ ਨਹੀਂ ਰਹੇ, ਦੁੱਖਾਂ ਦੀ ਭੱਠੀ ਵਿੱਚ ਆਪਣੇ ਆਪ ਨੂੰ ਚੰਗੀ ਤਰ੍ਹਾਂ ਰਾੜ ਲਿਆ ਹੈ। ਇਸ ਜ਼ਿੰਦਗੀ ਨਾਂ ਦੀ ਤਕੜੀ ਵਿੱਚ ਦੁੱਖਾਂ ਵਾਲਾ ਪਾਸਾ ਭਰ ਹੀ ਰਿਹਾ, ਜਦ ਕਦੇ ਵੀ ਦੇਖਿਆ ਤੋੜ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ, ਦਿਲ ਮੇਰੇ ਵਿੱਚ ਕੀ ਹੈ ਛੁਪਿਆ ਕਦੇ ਦੇਖਿਓ ਫਰੋੜ ਕੇ। ਧੰਨਵਾਦ।